ਹਾਂਜੀ, ਤੇ ਜੋ ਪੋਸਟਾਂ ਨੇ ਤੁਸੀਂ ਦੇਖ ਲਓ, ਪਹਿਲਾਂ ਅਕਾਊਂਟੈਂਟ ਦੀ ਇਹਦੀਆਂ ਕਿੰਨੀਆਂ ਹਨ, ਜਰਨਲ ਦੀਆਂ 59 ਹਨ, ਤਾਂ 35 ਜੋ ਓ ਬੀ ਸੀ ਦੀਆਂ ਹਨ, 10 ਐੱਸ ਸੀ ਦੀਆਂ, ਐੱਸ ਟੀ ਦੀਆਂ 10 ਹਨ, ਐਕਸ ਸਰਵਿਸਮੈਨ ਦੀਆਂ 13 ਹਨ, ਔਰ ਉਸ ਤੋਂ ਬਾਅਦ ਜੋ ਪਰਸਨਲ ਵਿਦ ਪੀ ਡਬਲਯੂ ਡੀ ਹੁੰਦੇ ਹਨ, ਜੋ ਡਿਸਬਿਲਟੀ ਵਾਲੇ ਪਰਸਨ ਹੁੰਦੇ ਹਨ, ਅਪਾਹਜ ਹੁੰਦੇ ਹਨ, ਉਹਨਾਂ ਦੇ ਵਿੱਚੋਂ ਓ ਐੱਚ ਦੀ 1 ਹੈ ਜੀ। ਅਤੇ ਇਹਦਾ ਤੁਸੀਂ ਪੇ ਸਕੇਲ ਦੇਖ ਸਕਦੇ ਹੋ, 29,200 ਤੋਂ ਲੈ ਕੇ 92,300 ਤੱਕ ਲੈਵਲ 5। ਤਾਂ ਇਹਦੇ ਵਿੱਚ 29,200 ਤੋਂ ਮਤਲਬ ਜੀ ਤੁਹਾਨੂੰ ਸ਼ੁਰੂਆਤ ਵਿੱਚ 29,200 ਔਰ ਵੱਧਦੀ ਤੁਹਾਡੀ ਪੇ ਜੋ ਹੈ ਜੀ 92,300 ਤੱਕ ਪਹੁੰਚ ਜਾਵੇਗੀ। ਉਸ ਤੋਂ ਬਾਅਦ ਤੁਹਾਡਾ ਡਾਟਾ ਐਂਟਰੀ ਓਪਰੇਟਰ ਜੋ ਹੈ ਜੀ, ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ 25,500 ਤੋਂ ਲੈ ਕੇ 81,000 ਤੱਕ ਰਹੇਗੀ ਇਹਦੀ ਪੇ। ਅਤੇ ਇਹਦੇ ਜਰਨਲ 'ਚ 1706 ਪੋਸਟਾਂ ਨੇ, ਓ ਬੀ ਸੀ 1,001 ਹੈ, ਅਤੇ ਐੱਸ ਸੀ ਵਿੱਚ 278 ਹਨ, ਐੱਸ ਟੀ 'ਚ ਵੀ 278 ਹਨ, 371 ਜੋ ਹਨ ਐਕਸ ਸਰਵਿਸ ਮੈਨ ਦੀਆਂ ਹਨ, 37 ਔਰ 37 ਜੋ ਹਨ ਓ ਐੱਚ ਔਰ ਐੱਚ ਐੱਚ ਦੀਆਂ ਹਨ। ਉਸ ਤੋਂ ਬਾਅਦ ਜੀ ਅਪਰ ਡਿਵੀਜ਼ਨ ਕਲਰਕ ਜੋ ਹੈ, ਇਹਦੇ ਵਿੱਚ 404 ਜੋ ਜਰਨਲ ਦੀਆਂ ਹਨ, 237 ਜੋ ਓ ਬੀ ਸੀ ਦੀਆਂ ਹਨ, 66 ਐੱਸ ਸੀ ਔਰ 66 ਹੀ ਐੱਸ ਟੀ ਦੀਆਂ ਹਨ, ਐਕਸ ਸਰਵਿਸ ਮੈਨ ਦੀਆਂ 88 ਹਨ, ਔਰ 9 ਜੋ ਹੈ ਜੀ ਇਹ ਹਨ ਓ ਐੱਚ ਔਰ ਐੱਚ ਐੱਚ ਦੀਆਂ, ਜੋ ਹੀ ਅਪਾਹਜ ਹੁੰਦੇ ਹਨ ਉਹਨਾਂ ਦੀਆਂ। ਉਸ ਤੋਂ ਬਾਅਦ ਜੋ ਹੈ ਜੀ ਲੋਅਰ ਡਿਵੀਜ਼ਨ ਕਲਰਕ ਜੋ ਐੱਲ ਡੀ ਸੀ ਦੀਆਂ ਨੇ, 998 ਜੋ ਹਨ ਜਰਨਲ ਦੀਆਂ, 586 ਜਨ ਹਨ ਬੀ ਸੀ ਦੀਆਂ, ਔਰ ਐੱਸ ਸੀ ਦੀਆਂ 163, ਐੱਸ ਟੀ ਦੀਆਂ ਵੀ 163, 217 ਐਕਸ ਸਰਵਿਸਮੈਨ ਦੀਆਂ, 22 ਜੋ ਹਨ ਓ ਐੱਚ ਔਰ ਐੱਚ ਐੱਚ ਦੀਆਂ। ਉਸ ਤੋਂ ਬਾਅਦ ਏ ਐੱਨ ਐੱਮ ਲਈ ਤੁਸੀਂ ਦੇਖ ਸਕਦੇ ਹੋ, 174 ਹਨ ਜਰਨਲ ਦੀਆਂ, 98 ਜੋ ਹਨ ਜੀ ਉਹ ਹਨ ਬੀ ਸੀ ਦੀਆਂ ਹਨ, ਐੱਸ ਸੀ ਦੀਆਂ ਔਰ ਐੱਸ ਟੀ ਦੀਆਂ 27 ਹਨ, ਔਰ 36 ਜੋ ਹਨ ਜੀ ਇਹ ਹਨ ਐਕਸ ਸਰਵਿਸ ਮੈਨ ਦੀਆਂ। ਔਰ ਇਸ ਤੋਂ ਬਾਅਦ ਜੋ ਜੀ ਐੱਨ ਐੱਮ ਜੋ ਆਉਂਦੀਆਂ ਵੀ 100 ਹਨ ਜਰਨਲ ਦੀਆਂ, 56 ਜੋ ਹਨ ਬੀ ਸੀ ਦੀਆਂ ਹਨ, 16 ਐੱਸ ਸੀ ਐੱਸ ਟੀ ਦੀਆਂ ਹਨ, ਅਤੇ 21 ਜੋ ਹਨ ਜੀ ਐਕਸ ਸਰਵਿਸ ਮੈਨ ਦੀਆਂ ਹਨ। ਅਤੇ ਇਹਨਾਂ ਦਾ ਪੇ ਸਕੇਲ ਤੁਸੀਂ ਦੇਖ ਸਕਦੇ ਹੋ, ਲੋਅਰ ਡਿਵੀਜ਼ਨ ਦਾ ਪੇ ਸਕੇਲ ਜੀ 19,000 ਤੱਕ ਹੈ, ਤਾਂ ਅਪਰ ਡਿਵੀਜ਼ਨ ਦਾ ਜੋ ਹੈ ਜੀ ਇਹ ਉਹਦੇ ਬਰਾਬਰ ਹੀ ਹੈ ਡਾਟਾ ਐਂਟਰੀ ਬਰਾਬਰ, ਔਰ ਜੋ ਏ ਹੈ ਇਹ ਵੀ ਡਾਟਾ ਐਂਟਰੀ ਬਰਾਬਰ ਹੈ ਏ ਐੱਨ ਐੱਮ ਦਾ, ਔਰ ਜੀ ਐੱਨ ਐੱਮ ਦਾ ਜੋ ਹੈ ਜੀ ਵੱਧ ਹੈ ਪੇ ਸਕੇਲ, ਉਹ ਤੁਸੀਂ ਦੇਖ ਸਕਦੇ ਹੋ 44,900 ਤੋਂ ਲੈ ਕੇ 1,42,000 ਤੱਕ ਹੈ। ਮਤਲਬ ਤੁਹਾਨੂੰ ਪਹਿਲੀ ਪੇ ਜੋ ਹੈ ਤੁਹਾਡੀ 44,900 ਮਿਲੇਗੀ, ਉਸ ਤੋਂ ਬਾਅਦ ਹੌਲੀ ਹੌਲੀ ਵੱਧਦੀ ਵੱਧਦੀ ਤੁਹਾਡੀ ਪੇ ਜੋ ਹੈ 1,42,000 ਤੱਕ ਪਹੁੰਚ ਜਾਵੇਗੀ। ਉਸ ਤੋਂ ਬਾਅਦ ਜੀ ਮਲਟੀ ਟਾਸਕਿੰਗ ਸਟਾਫ ਐੱਮ ਟੀ ਐੱਸ ਦੀਆਂ ਇਹ ਹਨ 2,265 ਜਰਨਲ ਦੀਆਂ, 1,329 ਜੋ ਹਨ ਬੀ ਸੀ ਦੀਆਂ ਹਨ, 369 ਔਰ 369 ਜੋ ਐੱਸ ਸੀ ਔਰ ਐੱਸ ਟੀ ਦੀਆਂ ਹਨ, 492 ਐਕਸ ਸਰਵਿਸ ਮੈਨ ਦੀਆਂ, 49 ਔਰ 49 ਜੋ ਹਨ ਓ ਐੱਚ ਔਰ ਐੱਚ ਐੱਚ ਦੀਆਂ ਹਨ। ਅਤੇ ਇਹਦੀ ਜੋ ਪੇ ਸਕੇਲ 18,000 ਤੋਂ ਲੈ ਕੇ 56,900 ਤੱਕ ਹੈ। ਤਾਂ ਇਹ ਪੋਸਟ ਜੋ ਤੁਹਾਨੂੰ ਮੈਂ ਅੱਗੇ ਦੱਸਦਾ, ਕੁਆਲੀਫਿਕੇਸ਼ਨ ਇਹ 10th ਬੇਸ 'ਤੇ ਹੈ ਜੀ, ਇਹ ਪੋਸਟ ਤੁਸੀਂ ਬਹੁਤ ਜਣੇ ਫਿਲ ਕਰ ਸਕਦੇ ਹੋ। ਉਸ ਤੋਂ ਬਾਅਦ ਲੈਬ ਅਟੈਂਡੈਂਟ ਜੀ, ਤੁਹਾਨੂੰ ਪਤਾ ਲੈਬ ਅਟੈਂਡੈਂਟ ਇਹ 362 ਜਰਨਲ ਦੀਆਂ, 204 ਜੋ ਹਨ ਬੀ ਸੀ ਦੀਆਂ, 57 ਜੋ ਹਨ ਐੱਸ ਸੀ ਦੀਆਂ, 57 ਜੋ ਹਨ ਐੱਸ ਟੀ ਦੀਆਂ, 75 ਜੋ ਹਨ ਐਕਸ ਸਰਵਿਸ ਮੈਨ ਦੀਆਂ। ਅਤੇ ਇਹਦਾ ਪੇ ਸਕੇਲ ਵੀ 18,000 ਤੋਂ ਲੈ ਕੇ 56,900 ਤੱਕ ਹੈ। ਉਸ ਤੋਂ ਬਾਅਦ ਜੋ ਐਂਬੂਲੈਂਸ ਡਰਾਈਵਰ ਔਰ ਕਾਰ ਡਰਾਈਵਰ ਹੈ ਜੀ, ਇਹਦੇ ਵਿੱਚ ਦੇਖ ਲਓ 77 ਔਰ 70 ਜਰਨਲ ਦੀਆਂ, 43 ਔਰ 41 ਬੀ ਸੀ ਦੀਆਂ, ਔਰ 12 ਔਰ 11 ਜੋ ਹਨ ਜੀ ਇਹ ਹਨ ਐੱਸ ਸੀ ਦੀਆਂ, ਔਰ 12 11 ਫਿਰ ਐੱਸ ਟੀ ਦੀਆਂ, 16 ਔਰ 15 ਜੋ ਹਨ ਜੀ ਇਹ ਹਨ ਐਕਸ ਸਰਵਿਸ ਮੈਨ ਦੀਆਂ। ਅਤੇ ਉਹ ਇਹਦੇ ਵਿੱਚ ਹੋਰ ਜੋ ਓ ਐੱਚ ਔਰ ਐੱਚ ਐੱਚ ਦੀਆਂ ਹਨ ਉਹ ਕਾਰ ਡਰਾਈਵਰ ਵਿੱਚ ਹਨ ਜੀ। ਤਾਂ ਇਹਦੀ ਪੇ ਵੀ 18,000 ਤੋਂ ਲੈ ਕੇ 56,900 ਤੱਕ ਹੈ, 18,000 ਤੋਂ ਲੈ ਕੇ 56,900 ਤੱਕ ਰਹੀ। ਅਤੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਟੋਟਲ ਜੋ ਜਰਨਲ ਦੀਆਂ ਪੋਸਟ ਆਈਆਂ 6,215 ਆਈਆਂ ਹਨ, ਟੋਟਲ ਜੋ ਬੀ ਸੀ ਦੀਆਂ 3630 ਹਨ, 1,008 ਐੱਸ ਸੀ ਦੀਆਂ, 1,008 ਜੋ ਹਨ ਐੱਸ ਟੀ ਦੀਆਂ ਹਨ, 1,345 ਜੋ ਐਕਸ ਸਰਵਿਸ ਮੈਨ ਦੀਆਂ ਹਨ, ਔਰ 119 ਔਰ 118 ਜੋ ਹਨ ਇਹ ਓ ਐੱਚ ਔਰ ਐੱਚ ਐੱਚ ਦੀਆਂ ਹਨ। ਤਾਂ ਇਸ ਤੋਂ ਬਾਅਦ ਹੁਣ ਆਪਾਂ ਅੱਗੇ ਕਰਦੇ ਹਾਂ ਜੀ, ਇਹ ਕੁਆਲੀਫਿਕੇਸ਼ਨ ਤੁਸੀਂ ਦੇਖ ਲਓ। ਸਭ ਤੋਂ ਪਹਿਲਾਂ ਤਾਂ ਏਜ ਦੇਖ ਲਓ ਜੀ, ਏਜ ਜੋ ਅਕਾਊਂਟੈਂਟ ਦੀ 18 ਤੋਂ 42 ਸਾਲ, ਔਰ ਇਹਦੇ ਲਈ ਕੀ ਹੋਣਾ ਚਾਹੀਦਾ, ਬੀ ਕੌਮ ਬੈਚਲਰ ਆਫ ਕਮਰਸ ਹੋਣੀ ਚਾਹੀਦੀ ਹੈ। ਡਾਟਾ ਐਂਟਰੀ ਓਪਰੇਟਰ ਲਈ ਵੀ 18 ਤੋਂ 32 ਸਾਲ ਦੀ ਕਰੀ ਹੈ ਜੀ। ਅਤੇ ਇਹਦੇ 'ਚ ਕੀ ਹੈ, ਸੀਨੀਅਰ ਸੈਕੰਡਰੀ ਪਲੱਸ ਟੂ ਪਾਸ ਹੋਣਾ ਚਾਹੀਦਾ, ਅਤੇ ਮਿਨੀਮਮ ਜੋ ਟਾਈਪਿੰਗ ਸਪੀਡ ਹੈ 25 ਵਰਡ ਪਰ ਮਿੰਟ ਦੀ ਹੋਣੀ ਚਾਹੀਦੀ ਹੈ, ਟਾਈਪਿੰਗ ਟੈਸਟ ਵੀ ਹੋਵੇਗਾ। ਉਸ ਤੋਂ ਬਾਅਦ ਜੋ ਅਪਰ ਡਿਵੀਜ਼ਨ ਕਲਰਕ ਜੋ ਯੂ ਡੀ ਸੀ ਦੀਆਂ ਹਨ ਇਹ 18 ਤੋਂ 32 ਸਾਲ, ਇਹ ਬੈਚਲਰ ਡਿਗਰੀ ਹੋਣੀ ਚਾਹੀਦੀ ਹੈ ਇਹਦੇ ਵਿੱਚ ਹੀ। ਤਾਂ ਉਸ ਤੋਂ ਬਾਅਦ ਲੋਅਰ ਡਿਵੀਜ਼ਨ ਕਲਰਕ ਐੱਲ ਡੀ ਸੀ ਦੀ ਜੋ ਹਨ ਇਹ ਵੀ 18 ਤੋਂ 32 ਸਾਲ ਹੈ। ਇਹਦੇ ਵਿੱਚ ਕੀ ਹੈ ਜੀ, ਤੁਹਾਡੇ ਕੋਲ ਸੀਨੀਅਰ ਸੈਕੰਡਰੀ ਹੋਣੀ ਚਾਹੀਦੀ ਹੈ, ਪਲੱਸ ਟੂ ਹੋਣੀ ਚਾਹੀਦੀ ਹੈ, ਅਤੇ ਨਾਲ ਬੇਸਿਕ ਕੰਪਿਊਟਰ ਕੋਰਸ ਜੋ ਯੂ ਡੀ ਸੀ ਵਿੱਚ ਵੀ ਹੈ ਜੀ, ਬੇਸਿਕ ਕੰਪਿਊਟਰ ਕੋਰਸ ਹੋਣਾ ਚਾਹੀਦਾ। ਉਸ ਤੋਂ ਬਾਅਦ ਜੋ ਆਪਣੇ ਕੋਲ ਏ ਐੱਨ ਐੱਮ ਔਰ ਜੀ ਐੱਨ ਐੱਮ, ਇਹਦੇ 'ਚ ਇਹ 18 ਤੋਂ 37 ਸਾਲ ਹੈ। ਇਹਦੇ 'ਚ ਡਿਪਲੋਮਾ ਏ ਐੱਨ ਐੱਮ 'ਚ ਹੋਣਾ ਚਾਹੀਦਾ, ਇਹਦੇ ਵਿੱਚ ਕੀ ਹੈ ਜੀ ਐੱਨ ਐੱਮ ਤੋਂ ਹੋਣਾ, ਜੀ ਐੱਨ ਐੱਮ 'ਚ ਡਿਪਲੋਮਾ ਹੋਣਾ ਚਾਹੀਦਾ ਜੀ।
ਤਾਂ ਉਸ ਤੋਂ ਬਾਅਦ ਜੋ ਮਲਟੀ ਟਾਸਕਿੰਗ ਸਟਾਫ ਹੈ ਜੀ ਇਹ ਤੁਸੀਂ ਦੇਖ ਲਓ 18 ਤੋਂ 32 ਸਾਲ, ਤਾਂ ਇਹ ਤੁਹਾਨੂੰ ਮੈਂ ਕਹਿ ਰਿਹਾ ਸੀ ਜੋ 10th ਬੇਸ 'ਤੇ ਜੀ ਇਹਦੇ 'ਚ ਤੁਸੀਂ ਵਧੀਆ ਅਪਲਾਈ ਕਰ ਸਕਦੇ ਹੋ 10th ਵਾਲੇ। ਉਸ ਤੋਂ ਬਾਅਦ ਜੋ ਹੈ ਜੀ 8th ਜੋ ਹੈ ਲੈਬ ਅਟੈਂਡੈਂਟ ਦੀ ਇਹਦੇ 18 ਤੋਂ 32 ਸਾਲ ਦੀ ਹੈਗੀ ਹੈ ਜੀ। ਉਸ ਤੋਂ ਬਾਅਦ ਏਜ, ਉਸ ਤੋਂ ਬਾਅਦ ਦੇਖੋ ਤੁਸੀਂ ਪਲੱਸ ਟੂ ਜੋ ਹੈ ਜੀ ਇਹਦੇ 'ਚ ਮੈਡੀਕਲ 'ਚ ਕੀਤੀ ਹੋਣੀ ਚਾਹੀਦੀ ਹੈ, ਮੈਡੀਕਲ ਸਾਇੰਸ ਵਿੱਚ ਪਲੱਸ ਟੂ ਜੋ ਤੁਹਾਡੇ ਕੋਲ ਮੈਡੀਕਲ ਵਿੱਚ ਹੋਣੀ ਚਾਹੀਦੀ ਹੈ, ਆਰਟਸ ਵਾਲਾ ਅਪਲਾਈ ਨਹੀਂ ਕਰ ਸਕਦਾ। ਉਸ ਤੋਂ ਬਾਅਦ ਐਂਬੂਲੈਂਸ ਡਰਾਈਵਰ ਔਰ ਕਾਰ ਡਰਾਈਵਰ 18 ਤੋਂ 33 ਸਾਲ ਇਹਨਾਂ ਦੀ ਏਜ ਦੋਵਾਂ ਦੀ, ਔਰ ਇਹਦੇ ਵਿੱਚ ਕੀ ਮੈਟਰੀਕੁਲੇਸ਼ਨ ਹੋਣੀ ਚਾਹੀਦੀ ਹੈ। ਮੈਟਰੀਕੁਲੇਸ਼ਨ ਇਹਦੇ 'ਚ ਐੱਚ ਐੱਮ ਵੀ ਹੈਵੀ ਮੋਟਰ ਵਹੀਕਲ ਜੋ ਲਾਇਸੈਂਸ ਉਹ ਹੋਣਾ ਚਾਹੀਦਾ, ਔਰ ਇਹਦੇ 'ਚ ਐੱਲ ਐੱਮ ਵੀ ਲਾਈਟ ਮੋਟਰ ਵਹੀਕਲ ਜੋ ਲਾਇਸੈਂਸ ਹੁੰਦਾ ਜੀ ਉਹ ਹੋਣਾ ਚਾਹੀਦਾ ਹੈ। ਤਾਂ ਉਸ ਤੋਂ ਬਾਅਦ ਤੁਸੀਂ ਇਹਦੇ 'ਚ ਦੇਖ ਸਕਦੇ ਹੋ ਨੈਸ਼ਨੈਲਿਟੀ ਇੰਡੀਅਨ ਕੈਂਡੀਡੇਟ ਹੋਣਾ ਚਾਹੀਦਾ ਜਾਂ ਫਿਰ ਸਿਟੀਜ਼ਨ ਕੈਂਡੀਡੇਟ, ਜਾਂ ਸਬਜੈਕਟ ਭੂਟਾਨ ਨੇਪਾਲ ਵਾਲੇ ਵੀ ਭਰ ਸਕਦੇ ਆ, ਤਿੱਬੀ ਅਤੇ ਰਿਫਿਊਜੀ, ਇਹਦੇ ਨਾਲ ਤੁਹਾਨੂੰ ਕੋਈ ਮਤਲਬ ਨਹੀਂ ਹੋਵੇਗਾ। ਉਸ ਤੋਂ ਬਾਅਦ ਤੁਸੀਂ ਇਹ ਦੇਖ ਸਕਦੇ ਹੋ ਫੀਸ ਜੀ, ਫੀਸ ਜੋ ਹੈ ਜਰਨਲ ਦੀ ਉਹ 500 ਹੈ, ਔਰ ਅਦਰ ਬੈਕਵਰਡ ਕਲਾਸ ਦੀ 400 ਹੈ, ਐਕਸ ਸਰਵਿਸਮੈਨ ਦੀ 200 ਹੈ, ਪਰਸਨ ਵਿਦ ਡਿਸਬਿਲਿਟੀ ਜੋ ਤੁਹਾਨੂੰ ਅਪਾਹਜ ਵਾਲੇ ਕਿਹਾ ਸੀ ਉਹਨਾਂ ਦੀ 200 ਹੈ, ਸ਼ਡਿਊਲ ਕਾਸਟ ਦੀ 200 ਹੈ, ਔਰ ਐਸ ਟੀ ਦੀ ਜੋ ਉਹ 100 ਹੈ ਜੀ। ਤਾਂ ਉਸ ਤੋਂ ਬਾਅਦ ਜੋ ਹੈ ਜੀ ਕਲੋਜ਼ਿੰਗ ਡੇਟ ਦੇਖ ਲਓ ਤੁਸੀਂ, 8-9 ਤੋਂ ਇਹ ਸ਼ੁਰੂ ਹੋਈਆਂ ਹਨ, www.sjks ਤੇ ਭਰ ਸਕਦੇ ਹੋ ਤੁਸੀਂ। ਅਤੇ ਜੋ ਇਸ ਦੀ ਜੋ 24 ਅਕਤੂਬਰ ਜੋ ਲਾਸਟ ਤਰੀਕ ਹੈ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਕੁਝ ਏਜ ਲਿਮਿਟ ਵਾਲਾ ਹੈ, ਏਜ ਲਿਮਿਟ ਤੁਹਾਨੂੰ ਦੱਸ ਦਿੰਦਾ ਕੁਆਲੀਫਿਕੇਸ਼ਨ ਹੋ ਗਿਆ, ਔਰ ਉਸ ਤੋਂ ਬਾਅਦ ਇਹਦੇ ਵਿੱਚ ਜੋ ਐੱਸ ਸੀ ਔਰ ਐੱਸ ਟੀ ਹੈ ਉਹਨਾਂ ਨੂੰ ਏਜ ਵਿੱਚ 5 ਸਾਲ ਦਾ ਰਿਫਲੈਕਸ਼ਨ, ਜਿਵੇਂ ਤੁਸੀਂ ਦੇਖੋਗੇ ਉੱਥੇ 32 ਸਾਲ ਏਜ ਲਿਖਿਆ ਸੀ, ਤਾਂ 5 ਸਾਲ ਹੋਰ ਐੱਸ ਸੀ ਔਰ ਐੱਸ ਟੀ ਨੂੰ ਮਿਲ ਜਾਂਦੇ ਹਨ, ਤਾਂ ਮਤਲਬ ਉਹ 37 ਸਾਲ ਤੀਕਰ ਦੀ ਏਜ ਤੀਕਰ ਅਪਲਾਈ ਕਰ ਸਕਦੇ ਹਨ। ਤਾਂ ਇਸੇ ਤਰ੍ਹਾਂ ਜੋ ਬੀ ਸੀ ਹਨ ਉਹਨਾਂ ਨੂੰ 3 ਸਾਲ ਦਾ ਰਿਫਲੈਕਸ਼ਨ ਮਿਲਦਾ, ਤੁਹਾਨੂੰ ਪਤਾ ਹੀ ਹਰੇਕ ਗੌਰਮੈਂਟ ਜੋਬ 'ਚ ਮਿਲਦਾ ਹੋਵੇਗਾ, ਮਿਲਦਾ ਹੈ ਇਹੀ ਜੀ। ਜੋ ਪਰਸਨ ਵਿਲ ਦੇ ਜੋ ਪੀ ਡਬਲਯੂ ਡੀ ਹੁੰਦੇ ਨੇ ਡਿਸਬਿਲਿਟੀ ਵਾਲੇ ਅਪਾਹਜ ਹੁੰਦੇ ਨੇ, ਉਹਨਾਂ ਜਿਹੜੇ ਜਰਨਲ ਆ ਉਹਨਾਂ ਨੂੰ 10 ਸਾਲ ਦਾ ਰਿਫਲੈਕਸ਼ਨ, ਜਿਹੜੇ ਹਨ ਜੀ ਬੀ ਸੀ ਹਨ ਉਹਨਾਂ ਨੂੰ 13 ਸਾਲ ਦਾ, ਔਰ ਐੱਸ ਸੀ ਐੱਸ ਟੀ ਹਨ ਉਹਨਾਂ ਨੂੰ 15 ਸਾਲ ਦਾ, ਐਕਸ ਸਰਵਿਸਮੈਨ ਵਾਲੇ ਦੇਖ ਲਓ ਜੀ 3 ਸਾਲ ਲਈ ਇਹਦੇ ਵਿੱਚ, ਜੋ ਮਿਲਟਰੀ ਤੋਂ ਬਾਅਦ ਜਦੋਂ ਤੁਸੀਂ ਰਿਟਾਇਰ ਹੋਏ ਹੋ ਤਾਂ 3 ਸਾਲ ਤੀਕਰ ਤੁਸੀਂ ਅਪਲਾਈ ਕਰ ਸਕਦੇ ਹੋ ਜਦੋਂ ਤੋਂ ਰਿਟਾਇਰ ਹੋਏ ਹੋ। ਬੀ ਸੀ ਵਾਲੇ ਜਿਹੜੇ 6 ਸਾਲ ਤੀਕਰ ਕਰ ਸਕਦੇ, ਔਰ ਐੱਸ ਸੀ ਐੱਸ ਟੀ ਵਾਲੇ 8 ਸਾਲ ਤੀਕਰ ਕਰ ਸਕਦੇ ਹਨ। ਤਾਂ ਉਸ ਤੋਂ ਬਾਅਦ ਤੁਸੀਂ ਇਹਦੇ 'ਚ ਹੋਰ ਤੁਹਾਨੂੰ ਮੈਂ ਦੱਸ ਦਾਂਗੇ ਜੀ ਪੇਪਰ ਬਾਰੇ। ਤਾਂ ਇਹ ਇਹਨਾਂ ਨੇ ਦੱਸਿਆ ਜੀ ਰੀਜ਼ਨ ਫੋਰ ਰਿਜੈਕਸ਼ਨ ਔਫ ਕੈਂਸਲੇਸ਼ਨ ਔਫ ਐਪਲੀਕੇਸ਼ਨ, ਐਪਲੀਕੇਸ਼ਨ ਸਹੀ ਤਰ੍ਹਾਂ ਨਹੀਂ ਭਰੀ ਹੋਵੇਗੀ ਤਾਂ ਉਹ ਤੁਹਾਨੂੰ ਪਤਾ ਹੀ ਰਿਜੈਕਟ ਹੋ ਜਾਂਦੀ ਹੈ। ਇਹਦੇ 'ਚ ਐਂ ਦੱਸਿਆ ਹੋਇਆ ਫੋਟੋ ਆਪਣੀ ਸਹੀ ਕਲੀਅਰ ਹੋਣੀ ਚਾਹੀਦੀ ਹੈ, ਸਹੀ ਤਰ੍ਹਾਂ ਫੋਰਮ ਬਸ ਹੀ ਤੁਸੀਂ ਅਪਲਾਈ ਕਰਨਾ ਹੈ। ਤਾਂ ਉਸ ਤੋਂ ਬਾਅਦ ਜੋ ਸਿਲੈਕਸ਼ਨ ਦੇਖ ਲਓ ਕਿਸ ਤਰ੍ਹਾਂ ਹੋਣੀ ਹੈ, ਓਬਜੈਕਟਿਵ ਟਾਈਪ ਜੋ ਕੁਐਸਚਨ ਪੇਪਰ ਹੋਊਗਾ ਇੱਕ, ਤਾਂ ਉਹਦੇ ਵਿੱਚ ਕੀ ਹੈ ਜੀ ਇਹਦੇ ਵਿੱਚ ਲਿਖਿਆ ਹੋਇਆ ਵੈਸੇ ਯੂ ਆਰ ਨੂੰ 35%, ਜਿਵੇਂ 100 ਨੰਬਰ ਦਾ ਪੇਪਰ ਹੈ 35 ਲੈਣੇ ਚਾਹੀਦੇ ਹਨ, ਓ ਬੀ ਸੀ ਨੂੰ 30% ਔਰ ਅਦਰ ਕੈਟੀਗਰੀ ਨੂੰ 25%, ਪਰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਬਾਅਦ ਵਿੱਚ ਹੀ ਮੈਰਿਟ ਦੀ ਸਿਲੈਕਸ਼ਨ ਹੁੰਦੀ ਹੈ। ਜਿਵੇਂ 10,000 ਬੰਦੇ ਨੇ ਫੋਰਮ ਅਪਲਾਈ ਕਰ ਦਿੱਤਾ ਤਾਂ ਬੰਦੇ 2,000 ਰੱਖਣੇ ਹਨ, ਤਾਂ ਜਿਨ੍ਹਾਂ ਦੇ ਜ਼ਿਆਦਾ ਨੰਬਰ ਹੋਣਗੇ 2,000 ਦੇ ਤਾਂ ਉਹੀ ਰੱਖੇ ਜਾਂਦੇ ਹਨ। ਤਾਂ ਇਹ ਦੇਖ ਲਓ ਤੁਸੀਂ ਜੀ ਜੋ ਟੈਸਟ ਹੈ ਅਕਾਊਂਟੈਂਟ ਲਈ 200 ਮਾਰਕਸ ਦਾ ਹੋਣਾ, ਨਾਲ ਟਾਈਪਿੰਗ ਟੈਸਟ ਵੀ ਹੋਵੇਗਾ, ਡਾਟਾ ਐਂਟਰੀ ਓਪਰੇਟਰ ਲਈ ਵੀ ਟਾਈਪਿੰਗ ਟੈਸਟ ਹੋਵੇਗਾ, 200 ਮਾਰਕਸ ਦਾ ਪੇਪਰ ਹੋਵੇਗਾ। ਅਪਰ ਡਿਵੀਜ਼ਨ ਔਰ LDC ਲਈ ਕੀ ਹੈ ਜੀ, ਅਪਰ ਡਿਵੀਜ਼ਨ ਲਈ 200 ਮਾਰਕਸ ਦਾ ਇੱਕ ਪੇਪਰ ਹੋਣਾ ਹੈ, LDC ਲਈ 200 ਮਾਰਕਸ ਦਾ ਪੇਪਰ ਹੋਣ ਨਾਲ ਟਾਈਪਿੰਗ ਟੈਸਟ ਹੋਣਾ ਜੀ। ANM ਲਈ ਕੀ ਹੈ, 200 ਮਾਰਕਸ ਦਾ ਪੇਪਰ ਹੋਣਾ ਹੈ, ਜਰਨਲ ਨਰਸਰੀ ਮਿਡਵਾਈਫਰੀ GNM ਲਈ ਵੀ 200 ਮਾਰਕਸ ਦਾ ਪੇਪਰ ਹੋਣਾ ਹੈ, ਮਲਟੀ ਟਾਸਕਿੰਗ ਸਟਾਫ ਲਈ ਵੀ 200 ਮਾਰਕਸ ਦਾ ਜੋ ਹੈ ਪੇਪਰ ਹੋਣਾ ਜੀ। ਤਾਂ ਉਸ ਤੋਂ ਬਾਅਦ ਜੋ ਲੈਬ ਅਟੈਂਡੈਂਟ ਹੈ, ਐਂਬੂਲੈਂਸ ਡਰਾਈਵਰ ਔਰ ਕਾਰ ਡਰਾਈਵਰ, ਉਹਨਾਂ ਲਈ 100 ਮਾਰਕਸ ਦਾ ਪੇਪਰ ਹੋਣਾ ਜੀ। ਤਾਂ ਉਸ ਤੋਂ ਬਾਅਦ ਜੋ ਸਿਲੇਬਸ ਇਹਨਾਂ ਦਾ ਤੁਸੀਂ ਦੇਖ ਸਕਦੇ ਹੋ, ਅਕਾਊਂਟੈਂਟ ਲਈ ਕੀ ਹੈ ਜੀ 3 ਘੰਟੇ ਦਾ ਇੱਕ ਪੇਪਰ ਹੋਵੇਗਾ, 200 ਮਾਰਕਸ ਤਾਂ ਤੁਹਾਨੂੰ ਪਹਿਲਾਂ ਹੀ ਪਤਾ ਲੱਗ ਗਿਆ। ਇਹਦੇ ਵਿੱਚ ਕੀ ਹੈ ਇੰਗਲਿਸ਼ ਔਰ ਹਿੰਦੀ 'ਚ ਪੇਪਰ ਹੋਵੇਗਾ, ਤਾਂ ਨੈਗਟਿਵ ਮਾਰਕਿੰਗ ਵੀ ਹੋਵੇਗੀ 1/4 ਦੀ, ਮਤਲਬ ਜੇਕਰ ਤੁਹਾਡੇ ਕੁਸ਼ਚਨ ਗਲਤ ਹੁੰਦਾ ਹੈ ਤਾਂ ਤੁਹਾਡੇ 0.25 ਨੰਬਰ ਕੱਟੇ ਜਾਣਗੇ ਜੀ। ਉਸ ਤੋਂ ਅਕਾਊਂਟਸ ਦੇ 50 ਮਾਰਕਸ ਹੋਣਗੇ ਅਕਾਊਂਟਸ ਸਬਜੈਕਟ ਦੇ, ਕੰਪਿਊਟਰ ਨੌਲੇਜ ਦੇ 30 ਮਾਰਕਸ ਹੋਣਗੇ, ਜਰਨਲ ਨੌਲੇਜ ਦੇ 30 ਮਾਰਕਸ ਹੋਣਗੇ, ਜਰਨਲ ਮੈਥਮੈਟਿਕਸ ਦੇ 30 ਮਾਰਕਸ ਹੋਣਗੇ, ਜਰਨਲ ਹਿੰਦੀ ਦੇ 40 ਮਾਰਕਸ ਔਰ ਜਰਨਲ ਇੰਗਲਿਸ਼ ਦੇ 20 ਮਾਰਕਸ ਹੋਣਗੇ, ਟੋਟਲ 200 ਨੰਬਰ ਦਾ ਹੋਵੇਗਾ। ਤਾਂ ਇਸੇ ਤਰ੍ਹਾਂ ਹੀ ਜੋ ਡਾਟਾ ਐਂਟਰੀ ਓਪਰੇਟਰ ਦਾ ਜੀ ਇਹਦੇ ਵਿੱਚ ਵੀ 200 ਮਾਰਕਸ ਦਾ ਜੋ ਹੈ ਜੀ 3 ਹੋਰ ਦਾ, ਤਾਂ 1/4 ਜੋ ਇਹਦੇ ਨੇ ਨੈਗਟਿਵ ਮਾਰਕਿੰਗ ਉਹ ਵੀ ਇੰਗਲਿਸ਼ ਔਰ ਹਿੰਦੀ 'ਚ ਪੇਪਰ ਹੋਵੇਗਾ, ਜਰਨਲ ਨੌਲੇਜ 50 ਮਾਰਕਸ ਦੀ ਹੋਵੇਗੀ, ਕੰਪਿਊਟਰ ਨੌਲੇਜ 30 ਮਾਰਕਸ ਦੀ ਹੋਵੇਗੀ, ਮੈਂਟਲ ਅਬਿਲਿਟੀ ਰੀਜਨਿੰਗ ਜੋ ਹੈ 30 ਮਾਰਕਸ ਦੀ ਹੋਵੇਗੀ, ਜਰਨਲ ਮੈਥਮੈਟਿਕਸ 30 ਮਾਰਕਸ ਦਾ ਹੋਵੇਗਾ, ਅਤੇ ਜਰਨਲ ਹਿੰਦੀ ਜੋ 40 ਮਾਰਕਸ ਦੀ ਔਰ ਜਰਨਲ ਇੰਗਲਿਸ਼ 20 ਮਾਰਕਸ ਦੀ ਹੋਵੇਗੀ। ਇਸੇ ਤਰ੍ਹਾਂ ਹੀ ਯੂ ਡੀ ਸੀ ਦਾ ਵੀ ਬਿਲਕੁਲ ਸੇਮ ਹੀ ਹੈ ਜੀ, ਉਸੇ ਤਰ੍ਹਾਂ ਹੀ ਜਿਵੇਂ ਪਹਿਲਾਂ ਸੀ ਡਾਟਾ ਐਂਟਰੀ ਓਪਰੇਟਰ ਦਾ। ਤਾਂ ਇਸੇ ਤਰ੍ਹਾਂ ਜੋ LDC ਦਾ ਜੀ LDC ਦਾ ਵੀ ਬਿਲਕੁਲ ਸੇਮ ਹੈ ਜੀ, ਉਸੇ ਤਰ੍ਹਾਂ ਹੀ ਜਿਵੇਂ ਦਾ UGC ਔਰ LDC
UDC ਔਰ ਡਾਟਾ ਐਂਟਰੀ ਓਪਰੇਟਰ ਦਾ ਬਿਲਕੁਲ ਸੇਮ ਸਿਲੇਬਸ ਔਰ ਸੇਮ ਤਰ੍ਹਾਂ ਦੇ ਪੇਪਰ ਪੈਟਰਨ ਹੈ। ਹੁਣ GNM ਵਿੱਚ ਇਹ ਦੇਖ ਲਓ ਤੁਸੀਂ, ANM 'ਚ ਵੀ 200 ਮਾਰਕਸ ਦਾ ਪੇਪਰ, 3 ਘੰਟੇ ਔਰ 1/4 ਦੀ ਜੋ ਹੈ ਜੀ ਨੈਗਟਿਵ ਮਾਰਕਿੰਗ, ਹਿੰਦੀ ਔਰ ਇੰਗਲਿਸ਼ ਵਿੱਚ ਪੇਪਰ ਹੋਵੇਗਾ। ਇਹਦੇ 'ਚ ਟੀਚਿੰਗ ਸਬਜੈਕਟ ਜੋ ਤੁਹਾਡੇ ਟੈਕਨੀਕਲ ਸਬਜੈਕਟ ਜੋ ਤੁਹਾਨੂੰ ਪੜ੍ਹਾਏ ਗਏ ਨਾ, ਉਹਦੇ 'ਚ 160 ਮਾਰਕਸ ਹੋਣਗੇ। ਜਨਰਲ ਨੌਲੇਜ 10 ਮਾਰਕਸ ਦੀ, 10 ਮਾਰਕਸ ਦਾ ਸਿੰਪਲ ਮੈਥ, 10 ਮਾਰਕਸ ਦੀ ਹਿੰਦੀ, 10 ਮਾਰਕਸ ਦੀ ਇੰਗਲਿਸ਼, ਅਤੇ 160 ਮਾਰਕਸ ਜੋ ਤੁਹਾਡੇ ਨਹੀਂ ਸਬਜੈਕਟਾਂ ਵਿੱਚ ਹੀ ਆਉਣਗੇ ਜੋ ਤੁਸੀਂ ANM 'ਚ ਕੀਤੇ ਹਨ। ਤਾਂ GNM ਵਿੱਚ ਵੀ ਇਸੇ ਤਰ੍ਹਾਂ ਹੀ, ਜੋ ਟੈਕਨੀਕਲ ਸਬਜੈਕਟਾਂ ਨੇ 160 ਮਾਰਕਸ ਦੇ, ਅਤੇ 10 ਮਾਰਕਸ ਦੀ ਜਨਰਲ ਨੌਲੇਜ, 10 ਮਾਰਕਸ ਦੀ ਮੈਥਮੈਟਿਕਸ, 10 ਦਾ ਹਿੰਦੀ, 10 ਦੀ ਇੰਗਲਿਸ਼ ਔਰ ਨੈਗਟਿਵ ਮਾਰਕਿੰਗ ਸਾਰਿਆਂ ਵਿੱਚ ਹੈ। ਇੰਗਲਿਸ਼ ਔਰ ਹਿੰਦੀ 'ਚ ਪੇਪਰ ਹੋਣਾ ਹੈ, 3 ਘੰਟੇ ਟਾਈਮ, 200 ਮਾਰਕਸ ਦਾ ਪੇਪਰ। ਤਾਂ ਇਸੇ ਤਰ੍ਹਾਂ ਹੁਣ ਤੁਸੀਂ, ਹਾਂਜੀ, ਤਾਂ ਇਹ ਤੁਸੀਂ ਮਲਟੀ ਟਾਸਕਿੰਗ ਸਟਾਫ 7th ਦੇਖ ਰਹੇ ਹੋ। MTS ਇਹਦੇ ਵਿੱਚ ਕੀ 100 ਮਾਰਕਸ ਦਾ ਪੇਪਰ ਹੋਣਾ ਹੈ, 100 ਮਾਰਕਸ ਦਾ ਪੇਪਰ ਹੈ। ਤਾਂ ਇਹਦੇ ਵਿੱਚ ਜੋ ਹਿੰਦੀ ਔਰ ਇੰਗਲਿਸ਼ ਵਿੱਚ ਪੇਪਰ ਹੈ ਜੀ, 1/4 ਦੀ ਨੈਗਟਿਵ ਮਾਰਕਿੰਗ ਹੈ, 25 ਜੋ ਜਨਰਲ ਨੌਲੇਜ ਦੇ ਕੁਸ਼ਚਨ, 25 ਮੈਥਮੈਟਿਕਸ ਦੇ, 25 ਹਿੰਦੀ ਦੇ ਔਰ 25 ਇੰਗਲਿਸ਼ ਦੇ। ਤਾਂ ਇਹ ਇਸ ਤਰ੍ਹਾਂ ਦਾ। ਇਸ ਤੋਂ ਇਲਾਵਾ ਹੁਣ ਤੁਸੀਂ ਲੈਬ ਅਟੈਂਡੈਂਟ 'ਚ ਦੇਖ ਲਓ, ਇਹਦਾ ਵੀ 100 ਮਾਰਕਸ ਦਾ ਹੀ ਪੇਪਰ ਹੈ, 2 ਘੰਟੇ ਇਹਦੇ ਵਿੱਚ ਹੀ ਪੇਪਰ ਹੋਣੇ ਚਾਹੀਦੇ, 2 ਘੰਟੇ ਦਾ ਪੇਪਰ ਹੈ। ਅਤੇ ਹਿੰਦੀ ਔਰ ਇੰਗਲਿਸ਼ ਵਿੱਚ ਹੀ ਹੈ ਜੀ, 1/4 ਦੀ ਨੈਗਟਿਵ ਮਾਰਕਿੰਗ ਹੈ। ਤਾਂ 50 ਮਾਰਕਸ ਜੋ ਜਨਰਲ ਨੌਲੇਜ ਦੇ ਹਨ, 30 ਜੋ ਹੈ ਜੀ ਮੈਡੀਕਲ ਨੌਲੇਜ ਦੇ, ਔਰ 30 ਜੋ ਹੈ ਨਹੀਂ ਇਹ ਮੈਡੀਕਲ ਅਬਿਲਟੀ ਦੇ ਹਨ, ਜਨਰਲ ਮੈਥਮੈਟਿਕਸ ਦੇ 30 ਹਨ ਔਰ ਜਨਰਲ ਹਿੰਦੀ ਦੇ 40 ਹਨ। ਤਾਂ ਜਨਰਲ ਇੰਗਲਿਸ਼ ਦੇ ਇਹਦੇ ਵਿੱਚ ਹੀ 20 ਹਨ। ਅਤੇ ਇਸ ਤੋਂ ਇਲਾਵਾ ਹੁਣ ਜੋ ਇਹ ਐਂਬੂਲੈਂਸ ਡਰਾਈਵਰ, ਇਹ ਵੀ 100 ਮਾਰਕਸ ਦਾ ਹੈ। ਅਤੇ ਇਹਦੇ ਵਿੱਚ ਕੀ ਹੈ ਜੀ, ਬਿਲਕੁਲ ਉਸੇ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਆਪਣੇ ਲੈਬ ਹੁੰਦਾ ਸੀ ਜੀ, ਆਪਣੇ MTS ਦਾ 25 ਮਾਰਕਸ ਜਨਰਲ ਨੌਲੇਜ, 25 ਜੋ ਹੈ ਜੀ ਮੈਥਮੈਟਿਕਸ, 25 ਹਿੰਦੀ ਔਰ 25 ਇੰਗਲਿਸ਼। ਇਸ ਤੋਂ ਬਾਅਦ ਹੁਣ ਅਗਲਾ ਜੋ ਹੈ ਆਪਣੇ ਜੀ ਕਾਰ ਡਰਾਈਵਰ, ਤਾਂ ਇਹ ਵੀ ਬਿਲਕੁਲ ਹੀ ਸੇਮ ਹੈ ਜੀ। ਇਹ ਦੇਖ ਸਕਦੇ ਹੋ ਤੁਸੀਂ, 100 ਮਾਰਕਸ ਦਾ 2 ਘੰਟੇ ਵਿੱਚ ਹੀ, ਅਤੇ 25 ਮਾਰਕਸ ਦੀ ਇੰਗਲਿਸ਼, 25 ਦੀ ਰੀਜਨਿੰਗ, 25 ਦਾ ਮੈਥ ਔਰ 25 ਦੀ ਜਨਰਲ ਨੌਲੇਜ, 25 ਦੀ ਹਿੰਦੀ ਔਰ 25 ਦੀ ਇੰਗਲਿਸ਼ ਜੀ। ਤਾਂ ਇਸ ਤੋਂ ਇਲਾਵਾ ਹੋਰ ਕੁਛ ਨਹੀਂ ਹੈ ਇਹਦੇ ਵਿੱਚ ਖਾਸ। ਤਾਂ ਇਹ ਜੋ ਹੈ ਨਹੀਂ, ਬਸ ਅਗਰ ਤੁਸੀਂ ਉੱਥੇ ਐਗਜ਼ਾਮੀਨੇਸ਼ਨ 'ਚ ਕੋਈ ਚੀਟਿੰਗ ਕਰੋਗੇ ਤਾਂ ਤੁਹਾਨੂੰ ਡਿਪਾਰਟਮੈਂਟ ਵਿੱਚੋਂ ਜੋ ਹੈ ਡਿਬੇਰਮੈਂਟ ਪੀਰੀਅਡ ਕਰ ਦਿੱਤਾ ਜਾਵੇਗਾ, ਬਸ ਇਸ ਤੋਂ ਬਾਅਦ ਕੋਈ ਖਾਸ ਗੱਲ ਨਹੀਂ ਹੈ। ਤਾਂ ਇਹ ਤੁਸੀਂ ਪਹਿਲਾਂ, ਮੈਂ ਤੁਹਾਨੂੰ ਪਹਿਲਾਂ ਪੇਜ ਦਿਖਾ ਦਿੰਦਾ ਜੀ, ਕਿਸ ਇਹ ਪੋਸਟ ਆ ਜੋ ਹਨ ਜੀ, ਇਹ ਹਨ ਸਵਾਸਥਯ ਵੈ ਜਨ ਕਲਿਆਣ ਸੰਸਥਾਨ ਵਿੱਚ ਹਨ ਜੀ, ਸਵਾਸਥਯ ਵੈ ਜਨ ਕਲਿਆਣ ਸੰਸਥਾਨ, ਇਹ ਮਿਨਿਸਟਰੀ ਆਫ ਹੈਲਥ ਐਂਡ ਫੈਮਿਲੀ ਵੈਲਫੇਅਰ 'ਚ ਆਉਂਦੀ ਹਨ ਜੀ, ਮਿਨਿਸਟਰੀ ਆਫ ਹੈਲਥ ਐਂਡ ਫੈਮਿਲੀ ਵੈਲਫੇਅਰ ਵਿੱਚ। ਤਾਂ ਨਿਊ ਦਿੱਲੀ ਇਹਨਾਂ ਦਾ ਜੋ ਹੈੱਡ ਆਫਿਸ ਹੈ। ਤਾਂ ਔਨਲਾਈਨ ਤੁਸੀਂ ਅਪਲਾਈ ਕਰਨਾ ਜੀ, ਔਨਲਾਈਨ ਅਪਲਾਈ ਕਿਸ ਤਰ੍ਹਾਂ ਕਰਨਾ, ਅਗਰ ਤੁਸੀਂ ਇਹ ਦੇਖਣਾ ਚਾਹੁੰਦੇ ਹੋ ਤਾਂ ਉਹ ਵੀ ਤੁਹਾਨੂੰ ਮੈਂ ਦੱਸ ਦੇਵਾਂਗਾ। ਉਸ ਤੋਂ ਪਹਿਲਾਂ ਇਹ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਜੀ, 10,000 ਵਿਊ ਜਦੋਂ ਹੋ ਗਏ ਤਾਂ ਉਸ ਸੰਬੰਧੀ ਮੈਂ ਵੀਡੀਓ ਬਣਾ ਦੇਵਾਂਗਾ। ਥੈਂਕ ਯੂ ਜੀ, ਥੈਂਕਸ ਫੋਰ ਵਾਚਿੰਗ।